बिस्मिल्लाहिर्रहमानिर्रहीम अस्सलामुअलैकुम वेलकम टू सोनी भाई चे खुश आमदीद। ते नाजरीन मैं तुहाडा मेज़बान अवैस औजला। ते नाजरीन ममूल की तरह सोनी भाई की टीम अज तुहाडे नाल शिमला मिर्च के मुतलक इनफॉर्मेशन शेयर करेगी। तो शिमला मिर्च किस तरह काश्त की जाती है, इहदी पनीरी किस मंथ से काश्त की जाती है, तो किहड़े मंथ जे अगर तैयार होइए तो इहनू ट्रांसप्लांट किया जाता है, खेत की की तैयारी करनी चाहिए है, तेरा बैड वगैरह किस तरह लगाना चाहिए है, बीज कितों मिलता है, किहड़ी कंपनी का लेना चाहिए है, खेत की तैयारी शहरी किस तरह, पानी की मकदार किस तरह, पानी इनू देना है, यदि पैदावार किन्नी कु फीकड़ निकलती है, चोनी किन्ने कु दिन बाद यदि चोनी पैंदी है, ठीक है, होर यदा खर्चा किन्ना कु हुंदा है, बैड के अंदर सी ते उदों कु स्प्रेवां वगैरह करनिया चाहीदियां ने या नहीं करनिया चाहीदियां, यह सारिया गल्लां सी फार्मर भाई को पूछ के तुहाडे नाल शेयर करांगे। किसान ने उन्हां तजर्बे वास्ते शिमला मिर्च लगाई है, उन्हां दा तजर्बा तुहाडे नाल शेयर करने आ, कि तजर्बा उन्हां दा कैसा है। तो नाज़रीन वीडियो तो मुस्तफीद होने वास्ते इहनू एंड तक जरूर वेख्यो जे। तो वीडियो स्टार्ट करन तो पहलों अगर तुसीं साडे चैनल सोनी भाई नूं सबसक्राइब नहीं किया तो प्लीज़ साडी हौसला अफजाई वास्ते साडे चैनल नूं करो सबसक्राइब, तो जांदियां जांदियां घंटी दे बटन ते जरूर प्रेस करो ताकि हर वीडियो दा नोटिफिकेशन तुहानूं बार बार मिलदा रहे, तो तुसीं इस तरह की इनफॉर्मेटिव वीडियो हासिल करते रहो। तो नाज़रीन चलने फार्मर भाई नाल मिलने, तो उन्होंने को इनफॉर्मेशन लैके तुहाडे नाल शेयर करने। नाजरीन अज असी मौजूद हाँ 48 विरकां तहसील नौशहरा ज़िला गुजरांवाला पंजाब पाकिस्तान। तो माशाला ही एक इतने फसल जी ना वेखी, उन्हें शिमला मिर्च भी काश्त की है, टमाटर भी, इस तो बाद कद्दू भी काश्त किए हैं। तो यह जी साड़ी वीडियो है शिमला मिर्च के मुतलक है। अस्सलाम वालेकुम जी चाचा जी, की हाल है? ठीक है। तो चाचा जी अपना नाम की जे? मुहम्मद हुसैन। तो चाचा जी तुसां तुहाडे किन्ने कु सालां दा तुहाडा तजर्बा है सब्जियां दा? सही बुड्ढे जी इस काम जी हो गए, यानी कि माशाल्लाह बड़े सालां दा तजर्बा। बड़े सालां दा, ठीक। ते ये तजर्बा तुहाडा कैसा रहा? अच्छा, माशाल्लाह ठीक रहा। हां जी ठीक। ते शिमला मिर्च दी पनीरी किस मौसम च लानी चाहीदी है, केड़े महीने दे विच? नवंबर च। नवंबर दे विच, यानी कि पनीरी ला देनी चाहीदी है। हां जी ठीक। ये पनीरी किन्ने कु महीने च तैयार हो जांदी है? नाज़रीन हर वीडियो जो मैं कहना कि सोनी फसल सोनी नस्ल दा होना जरूरी है। जिमीदार भराओ जो करते हो तुसी बीज का चुनाओ तो बड़ी एहतियात का मुजहरा, बीज चंगी कंपनी का 100-500 ज़्यादा खर्च तुहाड़ी पैदावार अगर वध जे तो यह फायदा है। तो 200-400 ना वेख्या करो, अपनी पैदावार नू वेख्या करो, ठीक है, अगे जा के इहदा की प्रॉफिट तुहानू हो सकता है। तो चाचा जी पनीरी का की तरीका है, पनीरी किस तरह आस की जाती, किस तरह उगाई जाती है? जिवें बैड है, हाँ जी बैड चेंज लकीर मार लेनी, ठीक है, पराली फुल पराली फुल जम जाती है, वो खिलार के फिर उतो दिहाड़ी चुनू गां तक दो दफा उसे पानी छिनकना, छिनकना सुहारा नहीं देना, ठीक है, छिनकना बस, हाँ छिनकना है, सही बस, वत्ता जरा बीज तक अपड़ जे, सही, यानी क्या है थले को खाद वगैरह को थोड़ी बहुत, हाँ पाई दी, दिए भी पाई दी, पा लेनी चाहिए, हाँ जी ठीक हो गया। तो एक किले च किन्ना को बीज लगता है? अठ पते लगते हैं एक किले दे विच, अठ लगते हैं। किन्नी कु जगह होनी चाहिए अठा पत्तिया नूं लाण वास्ते पनीरी? जिन्नी मर्जी बना लो, पर वो जगह वो अपनी मर्जी ने बनानी है, ठीक है, जे वेली बीजोगे बूटा मोटा हो जाएगा, सही है, बूटा गुआचेगा ना, सही है, तंदुरुस्त रहेगा, ठीक है, खप्पा मिल जाने भी, हाँ जी, ते जे सारी
ਸੰਗਲੀ ਬੀਜੋਗੇ ਫਿਰ ਪਤਲੀ ਰਹੇਗੀ ਠੀਕ ਹੈ ਉਹ ਲਾਣ ਲੱਗੇ ਵੀ ਬੂਟਾ ਖਰਾਬ ਹੋਵੇਗਾ ਯਾਨੀ ਕਿ ਉਹ ਜ਼ਰਾ ਥੋੜੀ ਜੀ ਖੁੱਲੀ ਬੀਜਣੀ ਚਾਹੀਦੀ ਹਾਂ ਖੁੱਲੀ ਬੀਜ 8 ਪੱਤੇ ਫੀ ਏਕੜ ਯਾਨੀ ਕਿ ਲੱਗ ਜਾਂਦੇ ਠੀਕ ਇਹਨੂੰ ਟ੍ਰਾਂਸਪਲਾਂਟ ਕਿਹੜੇ ਮਹੀਨੇ 'ਚ ਕਰਨਾ ਹੈ 11ਵੇਂ 'ਚ ਹਾਂ 11ਵੇਂ 'ਚ 11 ਮਹੀਨੇ 'ਚ ਜੋ ਟ੍ਰਾਂਸਪਲਾਂਟ ਕਰ ਦੇਣਾ ਹਾਂਜੀ ਸਹੀ ਹੈ ਤੇ ਜਦੋਂ ਟ੍ਰਾਂਸਪਲਾਂਟ ਕਰਨ ਤੋਂ ਪਹਿਲੋ ਪਹਿਲੀ ਦੀ ਕੀ ਤਿਆਰੀ ਕਰਨੀ ਚਾਹੀਦੀ ਹੈ ਕਿੰਨੀਆਂ ਕੁਸੀਆਂ ਲਾਣੀਆਂ ਚਾਹੀਦੀਆਂ ਸੀਆਂ ਕੋਈ ਪਹਿਲੀ ਕੋਈ ਗੁੱਚ ਘੱਟ ਹੋਣ ਮੁੰਜੀ ਵਾਲੀ ਹੋਵੇ ਹਾਂਜੀ ਕੋਈ ਦੋ ਤਰਾ ਸੀਆਂ ਵਿੱਚ ਰੂਟਰ ਫਰਾਓ ਹਾਂਜੀ ਤਵੇ ਫਰਾਓ ਤਵੇ ਫਰਾ ਕੇ ਉਦੋਂ ਫਿਰ ਸੁਹਾਗਾ ਮਰਾਓ ਠੀਕ ਹੈ ਫਿਰ ਦੋ ਤਰਾ ਸੀਆਂ ਲਵਾ ਕੇ ਖੁੱਲੀ ਛੱਡੋ ਕਿੰਨੇ ਕੁ ਦਿਨ ਇਹ 4-5 ਦਿਨ ਆ ਸਾਹ ਲੈ ਲੋਏ ਉਹਦਾ ਕੀ ਫਾਇਦਾ ਹੋ ਸਕਦਾ ਹੈ ਕਿਹਦਾ ਖੁੱਲੀ ਛੱਡਣ ਦਾ ਖੁੱਲੀ ਛੱਡਣ ਦਾ ਹੈ ਕਿ ਜ਼ਮੀਨ ਜਰਾ ਸਾਹ ਲੈ ਲੈਂਦੀ ਹੈ ਠੀਕ ਹੈ ਹਾਂਜੀ ਉਸ ਤੋਂ ਬਾਅਦ ਉਸ ਤੋਂ ਬਾਅਦ ਫਿਰ ਜਿਸ ਵੇਲੇ ਇਹਨੂੰ ਤਿਆਰੀ ਕਰਨਾ ਹੈ ਹਾਂਜੀ 3-4 ਸੀਆਂ ਫਿਰ ਉੱਤੇ ਲਵਾਓ ਲਾਓ ਉੱਤੇ ਪਤਲਾ ਪਤਲਾ ਸੁਹਾਗਾ ਫਰਾਓ ਪਤਲਾ ਸੁਹਾਗਾ ਕੀ ਫਰਾਂ ਮਕਸਦ ਮੋਟਾ ਨਾ ਸੁਹਾਗਾ ਹੌਲਾ ਹੋਵੇ ਹਾਂਜੀ ਔਰ ਜੀ ਓੜ ਇਹਨਾਂ ਵਿੱਚ ਓਟਾ ਜਾਏ ਓੜ ਯਾਨੀ ਕਿ ਉਹ ਜਿਹੜੀ ਉੱਤੇ ਹੱਲਾਂ ਦੀ ਓੜ ਜਿਹੜੀ ਓਟਾ ਜਾਏ ਨਹੀਂ ਕਿ ਜਦੋਂ ਤਿਆਰੀ ਕਰਨੀ ਉਦੋਂ ਹੱਲਾਂ ਨਾ ਵਾਣਾ ਉਹਨੂੰ ਫਿਰ ਪਹਿਲਾਂ ਤੇ ਤਵੀਆਂ ਨਹੀਂ ਲਾ ਲੈਣੀ ਤੇ ਸੁਹਾਗਾ ਫੇਰ ਲੈਣਾ ਜਦੋਂ 5-4 ਦਿਨ ਛੱਡਣ ਤੋਂ ਬਾਅਦ ਹੱਲਾਂ ਨਾ ਵਾਣਾ ਚਾਹੀਦਾ ਹਾਂਜੀ ਫਿਰ ਤੇ ਪਤਲਾ ਪਤਲਾ ਸੁਹਾਗਾ ਹਾਂਜੀ ਠੀਕ ਹੈ ਮਾਲ ਤੇ ਉਹ ਦੌਰਾਨ ਕੋ ਖਾਦ ਵਗੈਰਾ ਤੇ ਨਹੀਂ ਪਾਣੀ ਹੈ ਕਿਸ ਤਰ੍ਹਾਂ ਤਿਆਰੀ ਸ਼ੈਰੀ ਜਦੋਂ ਤੁਸੀਂ ਕਰਨੀ ਹੈ ਹੱਲਾਂ ਨਾ ਵਾਣੀ ਹੈ ਤਵੀਆਂ ਨਾ ਵਾਣੀ ਨਹੀਂ ਨਹੀਂ ਕੋਈ ਸਪਰੇ ਕੋ ਖਾਦ ਬਰਾਬਰਾਂ ਕੋਈ ਚੀਜ਼ ਨਹੀਂ ਪਾਣੀ ਪਹਿਲੀ ਤਿਆਰ ਹੋ ਗਈ ਹੈ ਤੇ ਉਸ ਤੋਂ ਬਾਅਦ ਖੇਲਾਂ ਵਗੈਰਾ ਕਿੰਨੇ ਕੁ ਯਾਨੀ ਕਰਨੀਆਂ ਚਾਹੀਦੀਆਂ ਸ਼ੈ ਬੈੱਡ ਕਿੰਨੇ ਕੁ ਕਿੱਲੇ 'ਚ ਹੋਣੇ ਚਾਹੀਦੇ ਨੇ 12 ਵੀ ਹੋ ਸਕਦੇ ਨੇ 13 ਵੀ ਹੋ ਸਕਦੇ ਨੇ 12 ਵੀ ਹੋ ਸਕਦੇ ਨੇ 13 ਹਾਂਜੀ ਤੁਸੀਂ ਇੱਕ ਕਨਾਲ ਲਾਈ ਹੈ ਕਨਾਲ 'ਚ ਕਿੰਨੇ ਬਣਾਏ ਨੇ ਕਨਾਲ ਹੀ ਤੇ ਸਾਡੇ 2 ਨੇ 2 ਬੈੱਡ ਨੇ ਕਨਾਲ 'ਚ ਹਾਂਜੀ ਯਾਨੀ ਕਿ ਤੁਸੀਂ ਇੱਕ ਤਜਰਬੇ ਦੇ ਤੌਰ ਤੇ ਲਾਏ ਨੇ ਹਾਂਜੀ ਕਨਾਲ ਤੋਂ ਤਕਰੀਬਨ ਜਗ੍ਹਾ ਤੁਹਾਡੀ ਥੋੜੀ ਹੋਈ ਤੇ ਯਾਨੀ ਕਿ 12 13 ਹੀ ਬੈੱਡ ਲੱਗਦੇ ਨੇ ਹਾਂ ਠੀਕ ਹੈ ਤੇ ਇੱਕ ਬੈੱਡ ਦੇ ਵਿੱਚ ਕਿੰਨੀਆਂ ਕੁ ਐ ਬਣਦੀਆਂ ਨੇ ਖੇਲਾਂ ਵਗੈਰਾ ਖੇਲਾਂ ਵੇਖ ਲਓ ਤੁਹਾਡੇ ਕੋਲ ਹੀ 6 ਪਾਉਂਦੀਆਂ ਨੇ ਯਾਨੀ ਕਿ ਖੇਲਾ 3 ਨੇ ਹਾਂਜੀ ਲੱਗੀਆਂ 6-5 ਨੇ ਹੋ 6 ਗਈਆਂ ਨੇ ਹਾਂਜੀ ਯਾਨੀ ਕਿ ਡਬਲ ਹੈ ਨਾ ਡਬਲ ਲੱਗੀ ਹੈ ਇਹ ਨਾਜ਼ਰੀ ਤੁਸੀਂ ਚੈੱਕ ਕਰੋ ਇੱਕ ਐ ਇਹਨਾਂ ਦਾ ਇੱਕ ਬੈੱਡ ਸੀ ਇਹ ਬੈੱਡ ਦੇ ਅੰਦਰ 1 2 3 4 5 ਇਹ 5 ਜਿਹੜੀਆਂ ਨਾ ਖੇਲਾਂ ਨੇ ਮੁਰਾਦ ਕਿ 2 ਵਿੱਚ ਮੋਟੀਆਂ ਖੇਲਾਂ ਨੇ ਤੇ ਇੱਕ ਬੈੱਡ ਦੀ ਬਾਹਰ ਵਾਲੀ ਸਾਈਡ ਦੀ ਤੇ ਇੱਕ ਇਹ ਸਾਈਡ ਵਾਲੀ ਦੀ ਦੋਨੋਂ ਇਹ ਬਾਹਰ ਦੀਆਂ ਸਾਈਡਾਂ ਨੇ ਤੇ ਇਹ ਵਿੱਚ ਇਹਨਾਂ ਦੀ ਮੇਨ ਖੇਲ ਯਾਨੀ ਕਿ ਇੱਕ ਬੈੱਡ ਦੇ ਵਿੱਚ ਇਹਨਾਂ 6 ਜਿਹੜੀਆਂ ਨਾ ਖੇਲਾਂ ਸਮਝ ਲਓ ਕਿ ਇਹ ਜਿਹੜੀਆਂ ਨਾ ਬਣਾਈਆਂ ਨੇ ਠੀਕ ਹੈ ਤੇ ਹੋਰ ਚਾਚਾ ਜੀ ਜਿਹੜੀ ਜਗ੍ਹਾ ਹੈ ਹਾਂਜੀ ਇੱਥੇ ਪੈਪ ਗੜੀਂਦਾ ਠੀਕ ਹੈ ਉਹ ਤੋਂ ਇੱਥੇ ਗੜੀਂਦਾ ਅੱਛਾ ਇਹਦਾ ਇੱਥੇ ਗੜੀਵ ਹੈਗਾ ਹਾਂਜੀ ਇਹਦਾ ਇੱਥੇ ਗੜੀ ਕੇ ਉੱਤੋਂ ਇਹਦਾ ਉਧਰ ਗੜਕਦਾ ਠੀਕ ਤੇ ਜਦੋਂ ਤਿਆਰੀ ਸ਼ਾਰੀ ਹੋਇਆ ਨਹੀਂ ਇਹ ਖੇਲਾਂ ਵਗੈਰਾ ਕੱਢ ਲੈਣੀ ਹੈ ਉਦੋਂ ਆ ਕਾਲਾ ਛਾਪਰ ਪਾਉਣ ਤੋਂ ਪਹਿਲੇ ਕੋਈ ਖਾਦ ਪਾਣੀ ਚਾਹੀਦੀ ਹੈ ਨਹੀਂ ਲੈ ਖਾਦ ਪਾ ਲਓ ਤੇ ਕਾਲਾ ਪਾ ਡੀਏਪੀ ਖਾਦ ਪਾ ਲੈਣੀ ਹਾਂ ਡੀਏਪੀ ਨਹੀਂ ਤੁਸੀਂ ਪਾਈ ਸੀ ਕਿੰਨੇ ਸੀ ਪੂਰੀ ਗੁੱਠੀ ਪਾਈ ਪੂਰੀ ਗੁੱਠੀ ਪਾਈ ਠੀਕ ਉਸ ਤੋਂ ਬਾਅਦ ਛਾਪਰ ਪਾ ਦੇਣਾ ਹਾਂ ਛਾਪਰ ਛਾਪਰ ਪਾ ਕੇ ਉੱਤੇ ਇਹਦਾ ਬੈੱਡ ਲਾ ਦੇਣਾ ਹਾਂ ਬੈੱਡ ਲਾ ਯਾਨੀ ਕੋ ਲਾ ਦੇਣਾ ਹਾਂ ਸਹੀ ਹੋ ਗਿਆ ਤੇ ਜਦੋਂ ਤੁਸੀਂ ਇਹਨੂੰ ਟ੍ਰਾਂਸਪਲਾਂਟ ਕਰਨਾ ਹੈ ਪਹਿਲੇ ਪਿਆਣਾ ਹੈ ਜਾਂ ਬਾਅਦ ਚ ਪਿਆਣਾ ਪਿਆ ਕੇ ਫਿਰ ਕੱਟ ਫਿਰ ਕਰ ਯਾਨੀ ਫਿਰ ਲਾਣੀ ਹਾਂਜੀ ਤੇ ਪੌਦਾ ਕਿੰਨੇ ਕੁ ਫਾਸਲੇ ਤੇ ਲੱਗਣਾ ਚਾਹੀਦਾ 1.5 ਫੁੱਟ ਤੇ ਲਾਜ਼ਮੀ ਹੈ 1.5 ਫੁੱਟ ਤੇ ਲੱਗਣਾ ਚਾਹੀਦਾ ਹਾਂਜੀ ਜ਼ਿਆਦਾ ਯਾਨੀ 1.5 ਫੁੱਟ ਤੋਂ ਵੱਧ ਘੱਟ ਹੋਣਾ ਚਾਹੀਦਾ ਜਾਂ ਨਹੀਂ ਨਹੀਂ ਹੋਣਾ ਵੱਧ ਹੋਏ ਤੇ ਉਹਦਾ ਕੀ ਨੁਕਸਾਨ ਹੈ ਨੁਕਸਾਨ ਤੇ ਕੋਈ ਨਹੀਂ ਹੈ ਹਾਂਜੀ ਬਾਕੀ ਉਹ ਫਿਰ ਐਵਰੇਜ ਘੱਟ ਜਾਂਦੀ ਹੈ ਐਵਰੇਜ ਫਲ ਦੀ ਘੱਟ ਜਾਂਦੀ ਹੈ ਹਾਂਜੀ ਯਾਨੀ ਕਿ 1.5 ਫੁੱਟ ਹੋਣਾ ਚਾਹੀਦਾ ਹਾਂ ਸਹੀ ਹੋ ਗਿਆ ਤੇ ਜਦੋਂ ਤੁਸੀਂ ਇਹਦੇ ਕੋਈ ਸਪਰੇ ਵਗੈਰਾ ਤੇ ਨਹੀਂ ਬਾਅਦ ਚ ਫਿਰ ਕੀਤੀ ਜਦੋਂ ਇਹਨੂੰ ਲਾਹ ਹੱਡੇ ਹਨ ਪੌਦੇ ਵਿੱਚ ਨਹੀਂ ਸਪਰੇ ਮਾ ਤੇ ਤੁਹਾਨੂੰ ਦੱਸਣੀ ਹੁੰਦੀ ਰਹੀ ਨਹੀਂ ਜੁੱਤੇ ਪੈਪ ਲੱਗ ਗਿਆ ਉੱਤੇ ਛਾਪਰ ਪੈ ਗਿਆ ਹਾਂਜੀ 3-4 ਸਪਰੇ ਮਾ ਛਾਪਰ ਦੇ ਵਿੱਚ ਹੋਈਆਂ ਹੋਈਆਂ ਨੇ ਠੀਕ ਉਹ ਸਪਰੇ ਮਾ ਤੇਲੇ ਵਾਲੀ ਕੋਈ ਟੋਕੇ ਵਾਲੀ ਨਹੀਂ ਮਠੀਆਂ ਯਾਨੀ ਕਰਦੇ ਰਹੇ ਹੋ ਤੁਸੀਂ ਛਾਪਰ ਦੇ ਦੌਰਾਨ ਹਾਂਜੀ ਅੱਛਾ ਕਿੰਨੇ ਕੁ ਮਹੀਨਿਆਂ ਦੇ ਵਿੱਚ ਇਹ ਤਿਆਰ ਹੋ ਜਾਂਦੀ ਹੈ ਕਿਹੜੀ ਇਹ ਵਾਲੀ ਸ਼ਿਮਲਾ ਦੀ ਸ਼ਿਮਲਾ ਦੂਜੇ ਮਹੀਨੇ ਦੇ ਸ਼ੁਰੂ ਹੋ ਜਾਂਦੀ ਦੂਸਰੇ ਮਹੀਨੇ 'ਚ ਯਾਨੀ ਕਿ ਤਕਰੀਬਨ 3-3.5 ਮਹੀਨਿਆਂ 'ਚ ਤਿਆਰ ਹੋ ਜਾਂਦੀ ਫਸਲ ਹਾਂਜੀ ਠੀਕ ਹੋ ਗਿਆ ਤੇ ਇਹ ਚੱਲਦੀ ਕਿੰਨੇ ਕੁ ਮਹੀਨੇ ਰਹਿੰਦੀ ਹੈ ਫਸਲ ਕਿੰਨੇ ਕੁ ਮਹੀਨੇ ਫਲ ਦਿੰਦੀ ਰਹਿੰਦੀ 3-4 ਮਹੀਨੇ ਕਰ ਹੀ ਜਾਂਦੀ ਸਹੀ ਯਾਨੀ ਕਿ ਨਾਜ਼ਰੀਨ ਇਹ 7 ਕੁ ਮਹੀਨੇ ਦੀ ਫਸਲ ਹੈ ਵੇ ਠੀਕ ਹੈ ਤੇ ਚਾਚਾ ਜੀ ਇਹਦੀ ਕੋਈ ਬਿਮਾਰੀ ਇਹਨੂੰ ਕਿਹੜੀ ਲੱਗਦੀ ਹੈ ਕੋਈ ਉਹਦਾ ਪਤਾ ਹੋਏ ਬਿਮਾਰੀ ਜਦੋਂ ਲੱਗਦੀ ਗਿੱਲ ਤੋਂ ਹੀ ਲੱਗਦੀ ਹੈ ਗਿੱਲ ਤੋਂ ਫੁੱਲ ਝੜ ਜਾਏਗੀ ਠੀਕ ਹੈ ਗਿੱਲ ਤੋਂ ਮਰਾਦ ਕੀ ਯਾਨੀ ਕਿ ਜੋ ਥੱਲੇ ਇੱਕ ਫਸਲ ਹੈ ਹੀ ਗਿੱਲੇ ਥਾਂ ਤੇ ਉਹ ਥੱਲੇ ਇੰਨਾ ਪਾਣੀ ਜਰਦਾ ਹੀ ਨਹੀਂ ਪਿਆ ਠੀਕ ਹੈ ਤੇ ਉਹਨੇ ਫਿਰ ਸੁੱਕਣੀ ਹੈ ਠੀਕ ਹੈ ਉਹ ਫਿਰ ਥੱਲੇ ਬਾਲਾ ਮਾਰੇਗਾ ਸਹੀ ਹੈ ਬਾਲਾ ਫਿਰ ਤੋੜ ਫੁੱਲਾਂ ਦੇ ਪੈਗਾ ਫੁੱਲ ਕੇ ਕੇ ਥੱਲੇ ਜਾ ਪਿਆ ਠੀਕ ਹੋ ਤੇ ਪਾਣੀ ਕਿਸ ਮਕਦਾਰ ਨੇ ਇਹਨੂੰ ਲਾਣਾ ਚਾਹੀਦਾ ਇਹਦਾ ਕੀ ਹਿਸਾਬ ਦਾ ਹੈ ਕਾਲਾ ਮਕਸਦ ਮਸਲਨ ਕਿ ਜਿਹੜਾ ਤੁਸੀਂ ਪਾਣੀ ਲਾਉਂਦੇ ਹੋ ਇਹ ਉੱਤੋਂ ਤੱਕ ਭਰ ਕੇ ਲਾਣਾ ਚਾਹੀਦਾ ਖੇਲ ਦੇ ਵਿੱਚ ਹੀ ਪਾਣੀ ਰੱਖਣਾ ਖੇਲ ਦੇ ਵਿੱਚ ਪਾਣੀ ਖੇਲ ਦੇ ਤਕਰੀਬਨ ਹਾਂ ਇੰਨਾ ਕੁ ਪਾਣੀ ਹੋਣਾ ਚਾਹੀਦਾ ਐਡੂ ਚੋਖਾ ਵੀ ਹੋ ਜਾਂਦਾ ਹੈ
ज्यादा पानी हुए तो ओदा कोई नुकसान है या नहीं? नहीं कोई नुकसान नहीं। ए मिर्चा वास्ते या कोई टमाटर ते सुनया सारी इस तरह सारे ने इस तरह टमाटर दा अगर ज्यादा लग जाए ते आंदे ने ओ जेड़ा टमाटर है ओ गलन दा भी जेड़ा ना ओ गलन दा इडू है ना जे पानी ना टमाटर नु लगे फालू ना लगे ते नहीं गल ना यानी के पूरा ही थनो तक रखना चाहिए ते ज्यादा पानी नहीं देना चाहिए। सही है। किन्ने कु दिन बाद है हुन पानी मंगदी है? पानी परसों फेरया। हां जी परसों लाया थी। ठीक है। परसों फिर मारी बारिश भी हुई है। हां जी ये जाजी हां पानी फेर देना कल नु फेर दांगे। ठीक हो गया। ते चाचा जी एदियां चोनियां दा की हिसाब ता है? किन्ने कु दिन बाद चोनी निकलदी है? 6 दिन। 6 दिन पैंदी है। हां जी। ते ए किन्ने महीने चलदी है फसल? 3 महीने। हां 3-4 महीने। 3-4 महीने यानी कि फसल चलदी रहंदी है। हां जी। ते नाज़रीन तकरीबन महीने दे विच ए 5 चोनियां ते तिना 5 चोनियां एक कनाल दे विच तुसीं इहना एक कनाल काश्त कीती है। ठीक है। ते अग्गो तुसीं हिसाब जिहड़ा ना खुद लगा लिओ जे 3 महीने चलदी एक महीने दे विच ठीक है 5 चोनियां इहदियां पैंदियां ने। ते चाचा जी इहदी फी चोनी अगर तुसीं कनाल लाई है ते अगर किला किसे लाया लाना है हां जी ते उहदी की हिसाब ताब है चोनी च किन्ने कु तोड़े निकल आंदे ने? 100 तोड़ा 100 ते पक्का है ना उत्ते निकल जाए निकल जाए 100 पक्का है 1 किले दे विच। ठीक हो गया। ते नाज़री 100 तोड़ा एक चोनी क्या ये चोनी जेडी 100 तोड़ा ये वध घट हो सकदी? हो ही सकदी यानी कि पहली चोनी घट हुंदी है पहली घट हुंदी है ठीक है फिर पर वधदी जांदी है। सही हो गया। ते 3 महीने नाज़री ने ये चलदी रहंदी है ते 100 तोड़ा एक चोनी दा ठीक है ते चोनियां अगर 3 महीने चलदी जे ठीक है ते अगो हिसाब लगा लियो जे ते ये तुहाडा कोई खर्चा इहदा मोटा मोटा किले दा किन्ना कु आ जांदा है? 70,000 आ जांदा। 70,000 खर्चा आ जांदा। सही है। ते पैप तो लावा छापर वगैरह काला छापर बीशी पापू के भाई पाके 70,000 रुपया आ जांदा है। हां जी ठीक हो गया। ते इहदा कोई मोटा मोटा प्रॉफिट किन्ना कु आ जांदा है अगर कोई लग जाए सीजन ते? हुण एक पैली है। हां जी ਸ਼ੁਰੂ ਸਾਡੀ 2000 ਤੋਂ ਵਿਕੀ ਹੈ। ਠੀਕ ਹੈ। ਜੇ 100 ਤੋੜਾ ਨਿਕਲ ਜਾ ਤਾਂ ਕਿੱਥੇ ਗੱਲ ਜਾਂਦੀ? ਯਾਨੀ ਕਿ 100 ਤੋੜਾ ਨਾਜ਼ਮੀ ਤੁਸੀਂ ਚੈੱਕ ਕਰ ਲਓ ਅਗਰ ਸਟਾਰਟਿੰਗ ਦੇ ਯਾਨੀ ਕਿ ਮਾਰਕੀਟ 'ਚ ਪਹਿਲੋ ਇਨੋ ਹੁੰਦਾ ਪਹਿਲੇ ਇਨੋ ਯੋਗੋ ਤੇ ਤੁਹਾਨੂੰ ਸਮਝ ਲਓ ਕਿ 2,00,000 ਰੁਪਇਆ ਇੱਕ ਚੋਣੀ 100 ਤੋੜੇ ਦਾ 2,00,000 ਰੁਪਇਆ ਤੇ ਲਾ ਲਓ ਗੁਸਾਬ ਕਿੰਨੀਆਂ ਚੋਣੀਆਂ ਨੇ 3 ਮਹੀਨੇ ਚੱਲਦੀ ਹੈ। ਤੇ ਚਾਚਾ ਜੀ ਹੋਰ ਕੀ ਮਸ਼ਵਰਾ ਦੇਣਾ ਚਾਹੋਗੇ ਜ਼ਿਮੀਂਦਾਰਾਂ ਨੂੰ ਇਹ ਕਾਰੋਬਾਰ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ? ਕਰਨਾ ਚਾਹੀਦਾ। ਹਾਂਜੀ ਸਹੀ ਹੈ। ਤੇ ਹੋਰ ਤੁਹਾਡਾ ਕੋਈ ਰਾਬਤਾ ਨੰਬਰ ਕੀ ਹੈ ਮੋਬਾਈਲ ਨੰਬਰ ਅਗਰ ਤੁਹਾਡੇ ਨਾਲ ਕੋਈ ਰਾਬਤਾ ਕਰਨਾ ਚਾਹੇ ਕੋਈ ਤਰੀਕਾ ਕਾ ਹੀ ਪੁੱਛ ਲੈਂਦਾ ਹੈ? ਠੀਕ ਹੈ। ਤੇ ਕੀ ਨੰਬਰ ਹੈ ਤੁਹਾਡਾ? 0345 ਅੱਗੇ 6829 6629 036 036। ਤੇ ਨਾਜ਼ਰੀਨ ਇਹ ਚਾਚੇਰਾਂ ਦਾ ਕੰਟੈਕਟ ਨੰਬਰ ਜੇ ਤੇ ਇਹਨਾਂ ਨਾਲ ਰਾਬਤਾ ਕਰ ਲਿਓ ਤੇ ਇਨਸ਼ਾਅੱਲਾ ਤੁਹਾਡੇ ਨਾਲ ਤਾਮਨ ਕਰਨਗੇ। ਤੇ ਚਾਚਾ ਜੀ ਬਹੁਤ ਬਹੁਤ ਮਿਹਰਬਾਨੀ ਸ਼ੁਕਰੀਆ। ਤੇ ਨਾਜ਼ਰੀਨ ਫਸਲ ਇਹਨਾਂ ਦੀ ਮਾਸ਼ਾਅੱਲਾ ਹੀ ਤੁਹਾਨੂੰ ਦਿਖਾਉਂਦੇ ਆ ਜਿਹੜੀ ਇੱਕ ਕਨਾਲ ਇਹਨਾਂ ਕਾਸ਼ ਕੀਤੀ ਹੈ ਇਹ ਉਹਨਾਂ ਅੱਜ ਚੋਣੀ ਪਾ ਲਈ ਹੈ। ਤੇ ਪਾਉਣ ਦੇ ਬਾਵਜੂਦ ਵੀ ਪੌਦਾ ਤਕਰੀਬਨ 6-7 ਇਹਨੂੰ ਮਿਰਚਾਂ ਲੱਗੀਆਂ ਨੇ ਤੇ ਉਹ ਵੀ ਤਿਆਰ ਲੱਗੀਆਂ ਨੇ ਚੋਣੀ ਦੇ ਕਾਬਲ ਸਨ ਫੁੱਲ ਇਹ ਚੈੱਕ ਕਰੋ ਤੁਸੀਂ ਇਹ ਵੀ ਚੋਣੀ ਦੇ ਕਾਬਲ ਹੈ ਹੋਰ ਇਹ ਮਿਰਚ ਚੈੱਕ ਕਰੋ ਤੇ ਯਾਨੀ ਕਿ ਇਹ ਚੈੱਕ ਕਰ ਸਕਦੇ ਹੋ ਤੁਸੀਂ ਇਹ ਜੀ ਯਾਨੀ ਕਿ ਮਾਸ਼ਾਅੱਲਾ ਇੰਨਾ ਕੁ ਫਸਲ ਜਿਹੜਾ ਨਾ ਨਿਕਲਦਾ ਇੰਨੀ ਕੁ ਇਹਦੀ ਪੈਦਾਵਾਰ ਹੈ ਤੇ ਇਹ ਮਾਸ਼ਾਅੱਲਾ ਨਾ ਤਜਰਬਾ ਹੈ ਇਹ ਉਹਨਾਂ ਦਾ ਐਕਸਪੀਰੀਅੰਸ ਤੇ ਇਹ ਉਹਨਾਂ ਦੀਆਂ ਗੱਲਾਂ ਨੇ ਤੇ ਇਹ ਉਹਨਾਂ ਐਜ਼ ਆ ਐਕਸਪੀਰੀਅੰਸ ਤਜਰਬੇ ਦੇ ਤੌਰ ਤੇ ਉਹਨਾਂ ਕਾਸ਼ ਕੀਤਾ ਹੈ ਕਿ ਉਹ ਇਨਸ਼ਾਅੱਲਾ ਉਹਨਾਂ ਦਾ ਵੀਜ਼ਨ ਇਹ ਹੀ ਹੈ ਕਿ ਅਗਲੇ ਸਾਲ ਜਿਹੜਾ ਨਾ ਜ਼ਿਆਦਾ ਕਾਸ਼ ਕਰਨ ਇਹ ਤਜਰਬਾ ਹਾਸਲ ਕਰਨ ਵਾਸਤੇ ਹੀ ਉਹਨਾਂ ਇਹ ਕਾਸ਼ਤ ਕੀਤੀ ਹੈ। ਤੇ ਨਾਜ਼ਰੀਨ ਸਾਡੀ ਇਹ ਵੀਡੀਓ ਤੁਹਾਨੂੰ ਕੈਸੀ ਲੱਗੀ ਹੈ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਸੇ ਦੇ ਨਾਲ ਸੋਨੀ ਬਾਈ ਚੈਨਲ ਦੀ ਟੀਮ ਨੂੰ ਦਿਓ ਇਜਾਜ਼ਤ ਇਨਸ਼ਾਅੱਲਾ ਇੱਕ ਨਈ ਇਨਫੋਰਮੇਟਿਵ ਵੀਡੀਓ ਲੈ ਕੇ ਤੁਹਾਡੀ ਖਿਦਮਤ 'ਚ ਹਾਜ਼ਰ ਹੋਵਾਂਗੇ। ਅੱਲਾ ਤੁਹਾਨੂੰ ਤੇ ਤੁਹਾਡੇ ਅਹਲੇ ਖਾਨਾ ਨੂੰ ਆਪਣੇ ਹਿਫਜ਼ੋ ਇਮਾਨ 'ਚ ਰੱਖੇ। ਅੱਲਾ ਹਾਫਿਜ਼।